अस्सलाम वालेकुम दोस्तों, मैं तुहाडा भरा मियां मोहम्मद अफजल बट्टू ते तुसीं वेखदे पे हो मेरा यूट्यूब चैनल डिजिटल किसान पाकिस्तान। मेरे किसान वीरो पिछे तुसीं वेखदे पे 85 चला खड़ा ते पिछे उहदे रोटावेटर। किसान वीरो सामने जनाब आलू की जिहड़ी फसल है उहदी बिजाई हुंदी पई है ते आपां चलने इनफॉर्मेशन लैने पता करने वी इन्नी जल्दी इन्ना अगेता आलू क्यों बीजा जांदा पिया, अगर बीजा जांदा पिया ते किहड़ा बिजाई हुंदा पिया है, ताकि जिहड़े किसान वीरां ने आलू लगाने ने उन्होंने या तो फिर कुछ फायदा हो जाएगा बल्कि अल्लाह तला फायदा ही देवे, क्योंकि फसल जी है ना ये बहुत ही ना जिन्होंने कहें एक बार बंद अमीर कर देती है तो एक बार बंद का कबाड़ा भी कर देती है, तो ब्लड प्रैशर के जो मरीज है वो आलू की फसल तो दूर रहने। आओ चलिए फील्ड वाली कच्छे जिते आलू वगैरह पे ने लेबर लगी हुई है। किसान भीरो चेक कर लो सामने लेबर काम करती पी है ते जी चलिया खड़ा जी 385 ते पीछे है रूटर तो जमीन थोड़े है भाई सामने है, बहुत ही सोहनी बना दे पे ने वधिया ते अखीर वैसे हुई पई है। अज 23 सितंबर है, हो सकता वीडियो एक दो दिन लेट अपलोड हो ते माइंड नहीं करना दोस्तों, बाकी जड़ा है ना ये बारे थानू मालूमात लैके देने भी आलू कि लगाते पे ने इन्ना अगेता क्यों लगाते पे ने। 385 मेड इन पाकिस्तान, किसी किस्म का धुआं वगैरह नहीं मारता पिया। पिछली बार कितना आलू निकला सी? पिछली बार लाया थे अभी अगर 75 दिन में लाया थे तो 85 बोरी आई है। 85 बोरी? हां जी, 75 दिन में कच्चा बेच देता। हां जी, कच्चा बेचा। अच्छा, ये मुजीका लगता है? हां जी, मुजीका लगता है। कितना किलो केयर है? ये 7 किलो है। 7 किलो लाल है कहंदे समायत है। हां जी, 6 किलो रो बना दे। 6 किलो दूसरा हाथ ये भी लावा भी हूं जल्दी लाओगे या ले? उसके बाद मुजी उड़े रहे हो तो चलावांगा। चेक करो जी, माशाल्लाह टाप ने बहुत तकड़ी पाई हुई है, शार्ट कटर वाला रूटर है तो फुल थले सुटिया हुआ है जी। मेरे ख्याल बहुत ही ज्यादा डूंगा जा रही है, आओ तुम विखाइए आज जो दोस्त खेलां खुलां बनाते पे ने आलूआं का बीज भी वेखने मुजीका और किधर नसे जाते ने यार। एक मिनट मैंने दिती जाओ टाइम है, तू तो ही लगे जिम्मे मैं तेरे को कोई शह खोमनी है। लै भी दोस्तों तुम विखा लीए जमीन दी तैयारी ते अगे जड़ी लेबर काम करती है, आ वेख लो कि सोहनी
यकीन मनो आ खेलां चेक करो, बहुत ही गजब दियां खेलां निकलियां पईयां, बहुत ही कमाल दियां, क्या बात है, जबरदस्त है। आ किसान भीर कम करदा पिया, चेक करो जी। अच्छा एक ऊपर पिया बी शी इन्हें कजी आ। अस्सलाम वालेकुम। वालेकुम सलाम, की हाल चाल ने? दिहाड़ी देने या मुलाजमत देते? नहीं जी दिहाड़ी दे। किन्नी दिहाड़ी ला रहे ने? 1200 रुपया। किले दा 2400 ना रोटी। अच्छा मतलब ए, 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 एक किले दा तुसा नाकू शाकू सेट करने ने? हां 2400 रुपया लेने। 2400 रुपया लेंदे ने? किन्ने बंदे जे? सात बंदे जेडे एक दिन किन्ने किले कर जांदे ने? असि 10-12 किले कर जांदे। 10-12 किले कर जांदे हो? अरमान ना। अच्छा इन्ना मतलब 10-12 एक एक नु किन्ने किन्ने पैसे आ जांदे ने? एक नु 4-5 हजार पैसे, तीन हजार पै जांदे। 3-3 हजार? हां 4-4 हजार पै जांदे। 2000 दिहाड़ी पै। ਅਜੇ 2000 ਰੁਪਈਏ? ਲੇਕਿਨ 4-4 ਤਾਂ ਯਾਰ ਗੱਲ ਨਹੀਂ ਅਕਲਮੰਦੀ। ਅਗਰ ਦੇਖੋ 6 ਹੋ ਗਏ, ਅਗਰ 2 ਟਰੈਕਟਰ ਨੂੰ 6 ਸੀ ਹੋਰ ਲਾ ਜਾਵਾਂ। ਇਹਦਾ ਮਤਲਬ ਇਹ ਇਹ ਕਿੰਨੇ ਵਜੇ ਸ਼ੁਰੂ ਹੋਏ ਨੇ? ਇਹ ਅਸੀਂ ਸਵੇਰ ਹੋਏ 9-10 ਵਜੇ ਸ਼ੁਰੂ। ਹਾਂ ਤੇ ਇਹਦਾ ਮਤਲਬ ਇਹ 3 ਤੇ 2, 5, 6 ਬੰਦੇ ਜੇ? ਹਾਂ 6-7 ਇੱਕ ਗਿਆ ਹੋਇਆ। ਅੱਛਾ ਅੱਛਾ ਠੀਕ ਹੋ ਗਿਆ ਤੇ ਮਾਸ਼ਾਅੱਲਾ, ਚਲੋ ਗੁਜ਼ਾਰਾ ਹੁੰਦਾ ਪਿਆ। ਹਾਂ ਗੁਜ਼ਾਰਾ ਚੰਗਾ। ਸ਼ਾਬਾਸ਼ ਜ਼ਿੰਦਾਬਾਦ। ਤੇ ਮੇਰੇ ਵੀਰ ਭਰਾਓ ਤੁਹਾਨੂੰ ਵਿਖਾਉਣ ਲੱਗਿਆ ਜੇ, ਇਹ ਲੇਬਰ ਵੇਖੋ ਕੰਮ ਕਰਦੀ ਪਈ ਹੈ। ਹਾਂ ਵੀ ਜਵਾਨੋ ਅਸਲਾਮ ਵਾਲੇਕੁਮ, ਕੀ ਹਾਲ ਚਾਲ ਨੇ? ਠੀਕ ਹੋ? ਅਤੇ ਇੱਥੋਂ ਹੁਣ ਪੁੱਛਣੇ ਜੀ ਇਹ ਦੋਸਤ ਕੀ ਕਹਿੰਦੇ ਨੇ? ਹਾਂ ਬੱਬਰ ਸ਼ੇਰਾ, ਇੱਕ ਮਿੰਟ ਟਾਈਮ ਦੇ, ਕੀ ਨਾਂ ਤੇਰਾ? ਅਲੀ ਬਾਬਾ। ਇੱਥੇ ਦਿਹਾੜੀ ਦੇ ਨੌਕਰੀ ਤੇ? ਮਜ਼ਦੂਰੀ। ਮਜ਼ਦੂਰੀ ਕਿੱਥੇ? ਕਿੰਨੀ ਮਜ਼ਦੂਰੀ ਲੈ ਰਹੇ ਨੇ? 2400 ਕਿੱਲੇ ਦਾ ਲੈ ਵੀ ਕਿਸਾਨ ਜਦੋਂ ਬਿਆਨ ਬਰਾਬਰ ਹੀ ਹੈਗੇ ਨੇ, ਮਿਲਦੇ ਜੁਲਦੇ ਨੇ, ਕੋਈ ਕੂੜ ਝੂੜ ਨਹੀਂ ਹੈਗਾ, 2400 ਲੈਂਦੇ ਨੇ। ਅੱਛਾ ਇਹ ਸਪਰੇਅ ਲਗਾਉਂਦੇ ਪਏ ਜੇ? ਇੱਕ ਮਿੰਟ, ਇਹਦਾ ਕੀ ਫਾਇਦਾ ਹੈ? ਇਹਦਾ ਬਹੁਤ ਅੱਛਾ ਫਾਇਦਾ। ਮਤਲਬ ਬਈ ਪਹਿਲਾਂ ਨਾਂ ਦੱਸੋ, ਤੁਹਾਡਾ ਨਾਂ ਕੀ ਹੈ? ਰਿਆਜ਼। ਰਿਆਜ਼ ਬਈ ਇਹ ਆਲੂ ਨੂੰ ਲਗਾਉਂਦੇ ਨੇ ਮਸ਼ੀਨ ਦੇ ਜ਼ਰੀਏ? ਹਾਂਜੀ। ਬਈ ਇਹਨੂੰ ਥੱਲੋਂ ਬਿਮਾਰੀ ਨਾ ਪਵੇ, ਆਲੂ ਦੇ ਬੀਜ ਨੂੰ ਬੀਜ ਬਰਕਰਾਰ ਰਵੇ। ਠੀਕ ਹੋ ਗਿਆ। ਤੇ ਤੁਸੀਂ ਇਹਨਾਂ ਦੇ ਠੇਕੇਦਾਰ ਜੇ ਲੇਬਰ ਦੇ? ਨਹੀਂ ਜੀ, ਸਾਰੇ ਆਪਣੇ ਹੀ ਆਏ ਬੰਦੇ। ਅੱਛਾ ਆਪਣੇ ਹੀ ਬੰਦੇ ਹੈਗੇ ਨੇ। ਠੀਕ ਹੋ, ਕਿਹੜੇ ਪਿੰਡ 'ਚ ਨੇ? ਇਹ ਤਜੋਰਕੋਟ। ਤਜੋਰਕੋਟ 'ਚ ਨੇ? ਤੇ ਇੱਕ ਦਿਨ 'ਚ ਕਿੰਨੇ ਕਿੱਲੇ ਕਰ ਜਾਂਦੇ ਜੇ? 10 ਏਕੜ। 10 ਕਿੱਲੇ ਕਰ ਜਾਂਦੇ ਨੇ? ਤੇ ਇੱਕ ਕਿੱਲੇ ਦੇ ਕਿੰਨੇ ਲੈਂਦੇ ਪਏ ਨੇ? ਇਹ ਤਕਰੀਬਨ ਉਹ ਮੁੜ ਸਾਡਾ ਇਕੱਠੇ ਮੁੱਟਾ ਹੀ ਆ ਗਿਆ। ਹਾਂ ਸੱਚੀ ਗੱਲ, ਸੱਚੀ ਗੱਲ ਕਹਿੰਦੇ। 2400-2500 ਰੁਪਈਆ ਦੇ। 2400-2500 ਰੁਪਈਆ ਇੱਕ ਕਿੱਲੇ ਦਾ? ਹਾਂਜੀ। ਯਾਰ ਪੈਸੇ ਜ਼ਾਇਆ ਨਹੀਂ ਲੈ ਰਹੇ ਜੀ? ਨਹੀਂ ਨਹੀਂ, ਸਾਇਆ ਕੀ ਹੈ, ਅਸੀਂ ਖਾਦ ਵੀ ਸੁੱਟਣੀ। ਆਹ ਮੈਂ ਵੇਖੋ ਨਾ, ਹੁਣ ਬਾਸ ਬੰਦੇ ਜਿਹੜੇ ਕਿਹੜੋ ਕਹਿੰਦੇ ਜੀ, ਅਸੀਂ ਹੁਣ ਤੁਸੀਂ ਅੱਗੇ ਇਨਫੋਰਮੇਸ਼ਨ ਪੂਰੀ ਨਹੀਂ ਦਿੱਤੀ, ਹੁਣ ਸਾਡੇ ਪਿੰਡ ਜੀ 2400 ਤੁਸੀਂ ਵੀਡੀਓ 'ਚ ਦੱਸਿਆ ਗਿਆ। ਅੱਛਾ ਹੁਣ ਤੁਸੀਂ ਕਿੰਨੀਆਂ ਬੋਰੀਆਂ ਖਾਦ ਵੀ ਖਿਲਾਰਨੀ? 3.5 ਬੋਰੀਆਂ। 3.5 ਬੋਰੀਆਂ ਇੱਕ ਕਿੱਲੇ 'ਚ ਖਾਦ ਖਿਲਾਰਨੀ ਹੈ ਤੇ ਨਾਕੂ ਕੱਢਣੇ ਨੇ ਤੇ ਪਾਣੀ ਵੀ ਲਾ ਕੇ ਦੇਣਾ? ਪਾਣੀ ਨਹੀਂ ਲਾਉਣਾ, ਪਾਣੀ ਉਹਨਾਂ ਲਗਾਉਣਾ। ਪਾਣੀ ਉਹਨਾਂ ਲਗਾਉਣਾ, ਨਹੀਂ ਲਾ ਕੇ ਦੇਣਾ, ਖਾਦ ਖਿਲਾਰਨੀ ਹੈ। ਖਾਲੀ ਕਾੜ ਕੇ ਦੇਣਾ ਤੇ ਗਾੜ ਕੇ। ਹਾਂਜੀ, ਨਾਕੂ ਗਾੜ ਦੇਣੇ ਤੇ ਕੇਰ ਦੇਣੇ ਤੇ ਖਾਦ ਸੁੱਟਣੀ। ਅੱਛਾ ਕੇਰਨ ਦੇ ਵਾਰ ਵੀ? ਅੱਛਾ ਕੇਰਨੇ ਵੀ ਤੁਸਾਂ ਨੇ, ਮਤਲਬ ਤੁਹਾਡੇ ਬੰਦੇ ਵਿੱਚ ਬੀ ਸੁੱਟਣਗੇ? ਹਾਂਜੀ, ਬੋਰੀਆਂ ਚੁੱਕ ਚੁੱਕ ਕੇ ਪਲਾਂਟਰ ਦੇ ਉੱਪਰ ਵੀ ਤੁਹਾਡੇ ਬੰਦੇ ਬਵਣਗੇ, ਮਤਲਬ ਚੁੱਕ ਕੇ ਲਿਆਵਣਗੇ ਵਿੱਚ ਪਾਵਣਗੇ ਪਲਾਂਟਰ ਦੇ। ਤੇ ਉਹ ਹੁਣ ਖੁਸ਼ ਹੋ ਗਿਆ ਵੀ ਤੇ ਬਈ ਪਲਾਂਟਰ 'ਚ ਹੀ ਪੈਣੇ ਨੇ ਨਾ, ਤੇਰਾ ਰੂਹ ਰਾਜ਼ੀ ਹੋ ਗਿਆ ਹੈ। ਮੈਂ ਨਾ ਹੁਣ ਤਾਂ ਨੀਂਦਰ ਵੀ ਨਹੀਂ ਆਉਣੀ। ਤੇ ਦੋਸਤੋ ਐਸੀ ਸਾਹਿਬ ਇੰਨੇ 2400 ਰੁਪਈਆ ਕਿੱਲੇ ਦਾ, ਇਹ ਨਾ ਹੋਵੇ ਬਾਸ ਜਿਹੜੇ ਹੈਗੇ ਨੇ ਨਾਲ ਰੋਟੀ ਵੀ ਦਿੰਦੇ ਤੇ ਬਾਸ ਕਿਸਾਨ ਖਾਣਾ ਨਹੀਂ ਦਿੰਦੇ? ਨਹੀਂ ਬਾਸ ਨਹੀਂ ਦਿੰਦੇ ਕਿ ਦਿੰਦੇ ਨੇ? ਨਹੀਂ, ਜੇ ਉਹ ਮੁੱਕਾ ਹੋਇਆ ਨਾ ਸਾਡਾ, ਜੇ ਅਗਰ ਖਾਣਾ ਅਸੀਂ ਨਾ ਲਵੀਏ ਤਾਂ ਫਿਰ 200 ਰੁਪਈਆ ਕਿੱਲੇ ਦਾ ਉੱਪਰ ਦਿੰਦੇ ਨੇ। 200 ਵੱਧ ਦਿੰਦੇ ਨੇ? ਨਹੀਂ ਤਾਂ ਬਿਹਤਰ ਨਹੀਂ, ਦੂਸਰਾ ਦੋ ਸਾਲ ਖਾਣਾ ਇਹਨਾਂ ਦੇ ਪੱਲੂ ਹੀ ਲਈਏ। ਖਾਣਾ ਇਹ ਦਿੰਦੇ? ਕਿੰਨੇ ਟਾਈਮ ਦਿੰਦੇ ਨੇ? 2 ਟਾਈਮ, ਸਵੇਰ ਸ਼ਾਮ? ਸਵੇਰ ਨਾਸ਼ਤਾ ਇੱਥੇ ਕਰਦੇ ਨੇ? ਨਹੀਂ, ਨਾਸ਼ਤਾ ਅਸੀਂ ਘਰ ਘਰ ਤੇ ਆਉਂਦੇ ਤੇ ਦੁਪਹਿਰੀ ਤੇ ਸ਼ਾਮੀ ਦਿੰਦੇ ਨੇ? ਸ਼ਾਮ ਦੀ ਇਹਦੇ, ਮਤਲਬ ਸ਼ਾਮ ਤੁਹਾਨੂੰ ਇੱਥੇ ਹੋ ਜਾ ਸੀਦੀ? ਹਾਂਜੀ ਸ਼ਾਮ। ਵਾਹ ਬਈ ਵਾਹ, ਜ਼ਿੰਦਾਬਾਦ। ਨਾਂ ਕੀ ਤੁਹਾਡਾ? ਮੁਹੰਮਦ ਰਿਆਜ਼। ਮੁਹੰਮਦ ਰਿਆਜ਼, ਬਹੁਤ ਮਿਹਰਬਾਨੀ ਰਿਆਜ਼ ਬਈ, ਤੁਸੀਂ ਵਧੀਆ ਗੱਲਾਂ ਦੱਸੀਆਂ ਨੇ। ਤੇ ਯਾਰ ਮੈਨੂੰ ਵੈਸੇ ਆਪਦੇ ਤਜਰਬੇ ਤੋਂ ਦੱਸ ਵੀ ਹੈਗਾ, ਗੇਤਰੇ ਤਾਂ ਨਹੀਂ ਲਾਉਂਦੇ ਪਏ? ਹਾਂ ਗੇਤਰੇ ਹੀ ਜਾਂਦੇ ਪਿਛਲੇ ਸਾਲ ਨਾਲੋਂ। ਇਸ ਵਾਰ ਮਜ਼ੀਦ 10 ਦਿਨ ਪਹਿਲੇ ਵੀ ਲਾਉਂਦੇ? 10-15 ਦਿਨ ਪਹਿਲੇ ਖੇਰ ਰਹੇ ਨੇ ਪਿਛਲੀ ਵਾਰ। ਇਹ ਕਿਉਂ ਖੇਰਦੇ ਪਏ ਨੇ? ਬਸ ਜ਼ਮੀਨ ਵਿਹਲੀ ਸੀ ਤਾਂ ਉਹਨਾਂ ਫਿਰ ਲਾ ਲੈਂਦੇ, ਕੱਚੀ ਪਟਾਈ ਕਰ ਲੈਂਦੇ।
ਕੱਚੀ ਪਟਾਈ ਕਰ ਲੈ ਸੀ ਉਹਨਾਂ ਵੱਲੇ 11ਵੇਂ ਮਹੀਨੇ ਪੱਟੇ ਯਾਰ ਨਹੀਂ ਉਹਨਾਂ ਵੱਲੇ ਨਹੀਂ ਜਾਣਾ ਬਸ ਤੁਹਾਡੇ ਕੋਲ ਹੀ ਠੀਕ ਹੈ ਉਹ ਵਿੱਚ ਆ ਗਏ ਨੇ ਕੈਮਰੇ ਦੇ ਅਜੇ 11ਵੇਂ ਮਹੀਨੇ ਪੱਟੇ ਜਾ ਸੀ ਉੱਥੋਂ ਮਕਈ ਲੱਗ ਜਾ ਸੀ ਇੱਕ ਕਣਕ ਲੱਗ ਜਾ ਸੀ ਮਕਈ ਲੱਗੇ ਜੀ ਕਣਕ ਨਹੀਂ ਲਾਉਂਦੇ ਅਤੇ ਆਓ ਦੋਸਤੋ ਲੱਗ ਗਿਆ ਜੀ ਕੈਮਰਾ ਤੁਹਾਡੇ 'ਤੇ ਵੀ ਦੋਸਤੋ ਮੈਂ ਆਪਣੇ ਵੀਰ ਭਰਾਵਾਂ ਨਾਲ ਗੱਲ ਕਰਾਂ ਉਹਨਾਂ ਦਾ ਵੀ ਦਿਲ ਕਰਦਾ ਪਿਆ ਵੀ ਅਸਾਂ ਵੀ ਵੀਡੀਓ ਵਿੱਚ ਆਈਏ ਚਲੋ ਇਸ ਬਹਾਨੇ ਜਨਾਬ ਆਪਣੀ ਵੀਡੀਓ ਵੇਖਣਗੇ ਮੇਰੀ ਲਾ ਗੱਲ ਸੁਣ ਘਬਰਾਉਣਾ ਨਹੀਂ ਠੀਕ ਹੈ ਤੇਰੇ ਤੋਂ ਮੈਂ ਜਿਹੜਾ ਪੁੱਛਣਾ ਹੈ ਨਾ ਹੁਣ ਮੈਨੂੰ ਪਹਿਲੇ ਦੱਸ ਮਜ਼ਦੂਰੀ ਸਾਰੇ ਦੱਸਦੇ ਪੈਣ ਵੀ 2400 ਕਿੱਲੇ ਦਾ ਲੈਂਦੇ ਪਏ ਅਤੇ ਸ਼ਾਮ ਨੂੰ ਇੱਕ ਬੰਦੇ ਨੇ 2000 ਰੁਪਈਆ ਆ ਜਾਂਦਾ ਖੰਡ ਗਿਓ ਪੂਰਾ ਹੋ ਜਾਂਦਾ ਕਿ ਹਾਲੀ ਵੀ ਨਹੀਂ ਹੁੰਦਾ ਹੁਣ ਹੋ ਜਾਂਦਾ ਕਿਉਂਕਿ ਮਜ਼ਦੂਰੀ ਵੀ ਵਾਹਵਾ ਹੋ ਗਈ ਹੈ ਨਾ ਮਾਸ਼ਾਅੱਲਾ ਸ਼ਾਮ ਤੱਕ 2000 ਰੁਪਈਆ 3000 ਰੁਪਈਆ ਲੱਭ ਜਾਂਦਾ ਠੀਕ ਹੋ ਗਿਆ ਅਤੇ ਇਹ ਕੰਮ ਠੀਕ ਹੋ ਰਿਹਾ ਆਹ ਖੇਲਾਂ ਬੜੀਆਂ ਸੋਹਣੀਆਂ ਨਿਕਲੀਆਂ ਪਈਆਂ ਇਹਦੇ ਬਾਰੇ ਦੱਸਣ ਡਰਾਈਵਰ ਸਿਆਣਾ ਹੈ ਓਕੇ ਹੈਗਾ ਅਤੇ ਤੂੰ ਵੀ ਕੋਈ ਮਸ਼ਵਰਾ ਮਸ਼ਵਰਾ ਦਿੰਦਾ ਹੈ ਸਿੱਧੀ ਕਰਾ ਦੇ ਠੀਕ ਹੈ ਜੀ ਤਾਂ ਤੂੰ ਖੜਾ ਹੈ ਮੈਨੂੰ ਥੋੜ੍ਹਾ ਜਿਹਾ ਵੱਟ ਲੱਗਦਾ ਪਿਆ ਲੇਕਿਨ ਤਕਰੀਬਨ ਸਿੱਧੀ ਹੈ ਹਾਂ ਇਹ ਕਿੰਨੇ ਕਿੱਲਿਆਂ ਦੀ 3 ਕਿੱਲਿਆਂ ਦੀ ਪਲਾਟ ਹੈ ਹਾਂ 3 ਕਿੱਲਿਆਂ ਦੀ ਲਾਇਨ ਹੈ 6 ਕਿੱਲੇ ਦਾ ਪਲਾਟ ਹੈ ਮਾਸ਼ਾਅੱਲਾ ਬਹੁਤ ਵਧੀਆ ਹੋ ਗਿਆ ਜੀ ਅਤੇ ਮੇਰੇ ਕਿਸਾਨ ਵੀਰੋ ਹੁਣ ਮੈਂ ਤੁਹਾਡੇ ਤੋਂ ਲੈਣਾ ਉਹਨੂੰ ਸੰਘ ਆਉਂਦੀ ਯਾਰ ਨਹੀਂ ਹੁਣ ਮੈਂ ਦਰਵਾਜ਼ਾ ਆ ਗਿਆ ਤੇਰੇ ਕੋਲ ਅਤੇ ਜੋ ਪੁੱਛਾਂ ਦੱਸ ਦੇ ਮੇਰੇ ਵੱਲੇ ਵੇਖ ਇੱਕ ਮਿੰਟ ਅਸਲਾਮ ਵਾਲੇਕੁਮ ਕੀ ਨਾਂ ਤੇਰਾ ਸ਼ਹਿਜ਼ਾਦ ਬਾਈ ਕਿੰਨੇ ਅਰਸੇ ਤੋਂ ਕੰਮ ਕਰ ਰਹੇ ਹੋ 10 ਸਾਲ ਹੋ ਗਏ ਨੇ ਅਤੇ ਗੁਜ਼ਾਰਾ ਗੁਜ਼ਾਰਾ ਠੀਕ ਹੋ ਰਿਹਾ ਆਹ ਮਹਿੰਗਾਈ ਦੇ ਮੁਤਾਬਕ ਠੀਕ ਹੋ ਰਿਹਾ ਅਤੇ ਇਹ ਹੀ ਕੰਮ ਕਰਦੇ ਜੇ ਕੋਈ ਇਸ ਇਲਾਵਾ ਵੀ ਕੋਈ ਕਰਦੇ ਜੇ ਫੋਮ ਸ਼ੋਮ ਲਾ ਲੈਂਦੇ ਨੇ ਤੁਹਾਡਾ ਇੰਚਾਰਜ ਕਿਹੜਾ ਹੈ ਇੰਚਾਰਜ ਕੋਈ ਨਹੀਂ ਮਤਲਬ ਮੈਂ ਕਿਹਦੇ ਨਾਲ ਗੱਲ ਕਰਾਂ ਮੈਂ ਕੋਈ 10 ਕਿੱਲੇ ਲਗਵਾਉਣਾ ਇੱਥੋਂ ਅੱਛਾ ਉਹਦੇ ਨਾਲ ਗੱਲ ਕਰਨਾ ਚਲੋ ਠੀਕ ਹੈ ਜੀ ਮਿਹਰਬਾਨੀ ਸਰ ਲੈ ਕੇ ਦਿੱਤੀ ਹੈ ਆਲੂ ਅਗੇਤਰਾ ਕਿਉਂ ਲੱਗਦਾ ਪਿਆ ਅਤੇ ਉਹਦੇ ਫਾਇਦੇ ਨੁਕਸਾਨ ਜਿਹੜੇ ਨੇ ਉਹ ਤਾਂ ਅੱਲਾ ਹੀ ਮਾਲਕ ਹੈ ਅਗਰ ਮੌਸਮ ਗਰਮ ਹੋ ਗਿਆ ਤਾਂ ਨੁਕਸਾਨ ਵੀ ਹੋ ਸਕਦਾ ਹੈ ਕਿ ਅਗਰ ਮੌਸਮ ਇਸੇ ਤਰੀਕੇ ਠੰਡਾ ਰਿਹਾ ਫਿਰ ਫਾਇਦਾ ਹੀ ਫਾਇਦਾ ਹੈ ਅਤੇ ਹੁਣ ਮੈਂ ਆਪਣੇ ਵੀਰ ਭਰਾਵਾਂ ਤੋਂ ਲੈਣਾ ਇਜਾਜ਼ਤ ਤੁਹਾਡਾ ਮੁਨਫਰ ਬੱਟੂ ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ।